वेलकम बैक नाजरीन प्रोग्राम लोकी की कहने दी एक स्पेशल एपीसोड विच एक बारी फिर खुश आमदीद। अज असी शाहीनाबाद शेराकोट के इलाके का दौरा कर रहे हैं। इतने इतने के लोगों ने सानू फोन करके इतने बुलाया है तो उन्होंने मसाइल वेख के साड़ी अखां च आंसू आ गए हैं। साडा दिल जिहड़ा है खून के आंसू नाजरीन रो रहा है। लेकिन जिहड़े इत्थों वोट लेके इलैक्ट होए ने मियाँ मरगूब साहब, मार इश्तियाक साहब तो मलक अब्दुल कयूम जिहड़े नाजम ने, इत्थे उन्हां दी अखां नम भी नहीं हुई है। तो इतने लोग ने सरापा एहतजाज ने तो हुण असीं कुछ खवातीन नाल गलबात करांगे। सलाम अलैकुम जी, की कहोगे तुसीं? ए गल है कि असीं बैठे हां जिवें रड़े ते नहीं बैठा दा बंदा। अच्छा पानी तो एडे तंग आ, पानी असीं गद्दा पानी पीने आ, बच्चे साडे गरकी दे विच डिगदे ने, असीं बच्चियां नूं फड़दे आ ते बच्चियां नूं दवाई लैके जाई रहे। इत्थे गरीब गरीब बंदे ने रोटी पका खान ते दवाई लियाउण, इत्थे डाक्टरां नूं मौजां भरियां आणे ते सानूं तुसीं ना ही करो, सानूं अज्ज तां कोई चीज़ दे के मार दिओ। साडे मज़हब च खुदकुशी हराम है, लेकिन साडी आवाम नूं, साडी गरीब आवाम नूं, आम बंदे नूं मजबूर कीता जा रहा है कि ओह खुदकुशी कर लैण। अच्छा ते तुसीं की कहोगे? ਸੀ ਕਹਾਂਗੇ ਸਾਨੂੰ ਗੱਟਰ ਪਾ ਕੇ ਦੇਣ, ਅਸੀਂ ਗੰਦਾ ਪਾਣੀ ਪੀਣਾ, ਇੱਕ ਪਾਸੇ ਮੋਟਰ ਪਾਣੀ ਲਾਈ ਆਉਣੀ ਤੇ ਦੂਜੇ ਪਾਸੇ ਗਰਕੀ ਚ ਪੈਂਦਾ ਜਾਂਦਾ ਵੇ। ਗੰਦਾ ਪਾਣੀ ਹੈ ਜਿਹੜਾ ਪੀਂਦੇ ਆ, ਇੱਥੇ ਗਰੀਬ ਮਾਂ ਆ ਜੇ ਤੇ ਅੱਗੋਂ ਕੁਛ ਹੋਰ ਲੈ ਬਣਾਉਣ ਜੋਗੇ ਨਹੀਂ ਤੇ ਜਿਹੜੀ ਮਰਲਾ ਲਈ ਹੈ ਉਹਦੇ ਤੇ ਲਾ ਕੇ ਪੈਸੇ ਦੋ ਤਿਆਨੇ ਸਕੂਨ ਬਣਾ ਕੇ ਪਈਏ, ਪਰ ਸਕੂਨ ਕੀ ਬਣਾਈਏ? ਨਾ ਸਾਨੂੰ ਪਾਣੀ ਨਾ ਸਾਨੂੰ ਗੱਟਰ, ਡੱਬਿਆਂ ਨਾਲ ਵਡੇਰਾ ਬੰਦਾ ਡੱਬਿਆਂ ਨਾਲ ਪਾਣੀ ਕਿੱਥੇ ਰੋੜ ਰੋੜ ਕੇ ਖਲਾਰੇ, ਕਿੱਥੇ ਰੋੜ ਰੋੜ ਕੇ ਖਲਾਰੇ? ਉਹ ਅੰਦਰਾਂ ਚ ਪਾਣੀ ਪਾਈਏ, ਉਹ ਘਰਾਂ ਚ ਪਾਣੀ ਪਾਣੇ ਪਏ ਆ, ਹੋਰ ਕਿੱਥੇ ਪਾਣੇ ਪਏ ਆ? ਉਹ ਸਭ ਬੰਦਰਾਂ ਚ ਪਾਣੇ ਪਏ ਆ ਤੇ ਸਰਫੇ ਨਾਲ ਪਾਣੀ ਵਰਤਨੇ ਆ। ਅੱਛਾ ਨਾਜ਼ਰੀਨ ਮੈਂ ਇੱਕ ਗੱਲ ਤੁਸੀਂ ਨੋਟ ਕੀਤੀ ਹੋਣੀ ਹੈ ਕਿ ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਸੀ ਉਦੋਂ ਇੰਨਾ ਰਸ਼ ਨਹੀਂ ਸੀ ਹੈ, ਹੁਣ ਤੁਸੀਂ ਪਿੱਛੇ ਵੇਖ ਲਓ ਲੋਕਾਂ ਦਾ ਰਸ਼ ਕਿੰਨਾ ਇੱਥੇ ਇਕੱਠਾ ਹੋ ਗਿਆ। ਖਵਾਤੀਨ ਘਰਾਂ 'ਚ ਨਿਕਲ ਆਈਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਮੀਡੀਆ ਜਿਹੜਾ ਹੈ ਇੱਕ ਸਿਸਟਮ, ਇੱਕ ਕਿਰਦਾਰ ਅਦਾ ਕਰ ਰਿਹਾ। ਮੀਡੀਆ ਜਿਹੜਾ ਹੈ ਇੱਕ ਲੋਅਰ ਤਬਕੇ ਦੀ, ਮਿਡਲ ਕਲਾਸ ਤਬਕੇ ਦੀ ਆਵਾਜ਼ ਹੈ, ਆਵਾਮ ਦੇ ਜਿਹੜੇ ਪਿਛੇ ਹੋਏ ਤਬਕੇ ਨੇ ਉਹਨਾਂ ਦੀ ਆਵਾਜ਼ ਮੀਡੀਆ ਹੈ। ਅਤੇ ਇੱਥੇ ਦੇ ਮਰਦ ਹਜ਼ਰਾਤ, ਖਵਾਤੀਨ, ਬੱਚੇ ਬੂੜੇ ਸਭ ਨੇ ਇੱਥੇ ਬਾਹਰ ਨਿਕਲ ਆਏ ਨੇ ਸਿਰਫ ਇਸ ਵਾਸਤੇ ਕਿ ਉਹਨਾਂ ਦਾ ਮਸਲਾ ਜਿਹੜੇ ਅਹੁਦੇਦਾਰਾਂ ਨੇ ਮੁਸਲਿਮ ਲੀਗ ਨੂਨ ਦੇ ਉਹਨਾਂ ਤੱਕ ਪਹੁੰਚ ਸਕੇ ਤਾਂ ਕਿ ਉਹਨਾਂ ਦਾ ਮਸਲਾ ਕੋਈ ਹੱਲ ਕਰ ਸਕਣ। ਲੇਕਿਨ ਮੇਰਾ ਨਹੀਂ ਖਿਆਲ ਨਾਜ਼ਰੀਨ ਕਿ ਜਿਹੜੇ ਮੁਸਲਿਮ ਲੀਗ ਨੂਨ ਦੇ MNAs ਨੇ, MNA ਨੇ ਮੀਆਂ ਮਰਗੂਬ ਸਾਹਿਬ ਅਤੇ MPA ਨੇ ਮੀਆਂ ਮਾਰ ਇਸ਼ਤਿਆਕ ਸਾਹਿਬ, ਉਹ ਕੋਈ ਐਕਸ਼ਨ ਮਤਲਬ ਇਸ ਕੰਮ ਨੂੰ ਕਰਨ ਵਾਸਤੇ ਕੋਈ ਚੁੱਕਣਗੇ। ਲੋਕ ਸ਼ਹਿਰਾਂ ਨੂੰ ਤਰਜੀਹ ਕਿਉਂ ਦਿੰਦੇ ਨੇ? ਉਹਨਾਂ ਨੂੰ ਸਹੂਲਤਾਂ ਮਿਲਣ, ਠੀਕ ਹੈ ਨਾ? ਇੱਥੇ ਸਹੂਲਤ ਹੈ ਪਾਣੀ ਦੀ, ਪਾਣੀ ਦਾ ਖਾਸ ਮਸਲਾ, ਪਾਣੀ ਯਾਨੀ ਕਿ 40 ਫੁੱਟ ਡੂੰਘੀਆਂ ਹੋਦੀਆਂ ਗੱਡੀਆਂ ਨੇ, ਉਹਦੇ 'ਚ ਪਾਣੀ ਜਾ ਰਿਹਾ ਥੱਲੇ। ਅੱਛਾ ਉਹ ਹੀ ਪਾਣੀ ਹੁਣ ਤੁਸੀਂ 40 ਫੁੱਟ ਯਾਨੀ ਕਿ ਤੁਸੀਂ ਸਮਝ ਲਓ ਕਿ 120 ਫੁੱਟ ਜਾਂ 130 ਫੁੱਟ ਦੇ ਜਿਹੜਾ ਹੈਗਾ ਪਾਣੀ ਸਾਨੂੰ ਥੱਲੋਂ ਅਵੇਲ ਹੋ ਰਿਹਾ, ਜਿਹੜਾ ਪਾਣੀ ਥੱਲੇ ਜਾ ਰਿਹਾ ਉਹ ਉੱਤੇ ਵੇ ਨਹੀਂ, ਉਹ ਥੱਲੇ ਜਾ ਰਿਹਾ। ਉਹ ਹੀ ਸਾਨੂੰ ਪਾਣੀ ਦੁਬਾਰਾ ਸਾਨੂੰ ਉਹ ਸਾਡੇ ਯਾਨੀ ਪੰਪ ਨੇ, ਨਲਕੇ ਨੇ, ਉਹਨਾਂ ਜ਼ਰੀਏ ਸਾਨੂੰ ਉੱਤੇ ਹੀ ਆ ਰਿਹਾ ਪਾਣੀ। ਫਿਰ ਹੱਲ ਕੀ ਹੋਣਾ ਚਾਹੀਦਾ? ਹੱਲ ਕੀ ਹੋਣਾ ਚਾਹੀਦਾ? ਆਵਾਮ ਸਰਕਾਰ ਨੇ ਕਾਹਦੇ ਲਈ ਜਿਹੜੇ ਸਰਕਾਰੀ ਪਾਣੀ ਰੱਖੇ ਨੇ, ਟੈਂਕੀਆਂ ਬਣਾਈਆਂ ਨੇ, ਉਹ ਪਾਣੀ ਕਾਹਦੇ ਲਈ ਨੇ? ਸਾਡੇ ਇਸਤੇਮਾਲ ਨੇ। ਅਸੀਂ ਸ਼ਹਿਰਾਂ ਨੂੰ ਤਰਜੀਹ ਦਿੱਤੀ, ਇੰਨੀਆਂ ਇੰਨੀਆਂ ਮਹਿੰਗੀਆਂ ਜਗ੍ਹਾ ਲਈਆਂ ਨੇ, ਕਿਸ ਵਾਸਤੇ ਲਈਆਂ ਨੇ? ਇਸੇ ਵਾਸਤੇ ਕਿ ਸਾਨੂੰ ਜੋ ਇੰਨਾ ਸਹੂਲਤਾਂ ਮਿਲਣ, ਜੇ ਅਸੀਂ ਫਿਰ ਉੱਥੇ ਹੀ ਸਾਨੂੰ ਤੇ ਉੱਥੇ ਹੀ ਹਰ ਚੀਜ਼ ਮਿਲ ਰਹੀ ਸੀ, ਉੱਥੇ ਬਲਕਿ ਬਿਹਤਰ ਸੀਗੇ, ਤਾਜ਼ਾ ਹਵਾ ਸੀ। ਕਿੱਥੇ? ਪਿੰਡਾਂ 'ਚ। ਅੱਛਾ ਪਿੰਡਾਂ 'ਚ ਸਾਨੂੰ ਇਹ ਵੀ ਤਾਂ ਮੈਨੂੰ ਪਿੰਡ ਹੀ ਲੱਗ ਰਿਹਾ, ਸ਼ਹਿਰ ਤਾਂ ਲੱਗ ਰਿਹਾ। ਕੀ ਆ ਇਹ ਤਾਂ ਪਿੰਡ ਨਾਲ ਬੱਤਰ ਆ, ਇਹ ਪਿੰਡ ਨਹੀਂ ਗਾ, ਇਹ ਭਜਨ ਇਹਨੂੰ ਪਿੰਡ ਕਹਿਣ ਵਾਲਾ ਝੂਠਾ ਬੰਦਾ ਸਮਝਣਾ ਮੈਂ, ਇਹ ਪਿੰਡ ਨਹੀਂ ਗਾ। ਤੁਸੀਂ ਇਸ ਇਲਾਕੇ ਨੂੰ ਕੀ ਨਾਂ ਦਿਓਗੇ ਫਿਰ? ਅਸੀਂ ਇਸ ਇਲਾਕੇ ਨੂੰ ਕੀ ਕਬਰਸਤਾਨ ਕਹਾਂਗੇ, ਉਜਾੜ ਵੀਰਾਨ ਕਬਰਸਤਾਨ। ਕਬਰਸਤਾਨ ਨਹੀਂ ਕੁਛ ਚੰਗਾ ਹੁੰਦਾ ਥੋੜ੍ਹਾ ਜਿਹਾ? ਇਹ ਭਾਈ ਜੀ ਵੀਰਾਨ, ਇਹ ਕਬਰਸਤਾਨ ਉਹ ਹੈ ਜਿਹੜਾ ਵੀਰਾਨ ਜਿੱਥੇ ਆਉਂਦਾ ਜਾਂਦਾ ਕੋਈ ਨਹੀਂ। ਕੀ ਕਹੋਗੇ ਤੁਸੀਂ? ਅਸੀਂ ਕਹਿਣਾ ਕੀ ਹੈ, ਇਹਨਾਂ ਘਰੋਂ ਦੇ ਪੇਟ ਨੇ ਪੈਸੋ 20 ਸਾਲ ਹੋ ਗਏ ਨੇ, 20 ਸਾਲ ਤੋਂ ਰੋਣ ਧੋਣ ਦਾ ਕੋਈ ਸਾਡਾ ਫਾਇਦਾ ਨਹੀਂ ਹੋਇਆ। ਅੱਛਾ ਉਹ ਤੁਹਾਡਾ ਦੀ ਗੱਲ ਹੈ ਵੀ ਆਸ ਤੋਂ ਬਾਅਦ ਤੁਸੀਂ ਫਿਰ ਬਾਰ ਬਾਰ ਉਹਨਾਂ ਲੋਕਾਂ ਨੂੰ ਵੋਟ ਪਾਈ ਜਾ ਰਹੀ ਹੈ, ਫਿਰ ਮਜਬੂਰ ਜਦੋਂ ਕਰਦੇ ਫਿਰ ਕੋਈ ਨਾ ਕਿਸੇ ਨੂੰ ਵੋਟ ਦੇਣੀ ਪੈਂਦੇ ਨੇ। ਇਲੈਕਸ਼ਨ ਦਾ ਬਾਈਕਾਟ ਕਰ ਦਿਓ, ਇਲੈਕਸ਼ਨ ਵੋਟ ਪਾਉਣ ਜਾਓ ਨਾ, ਬਾਈਕਾਟ ਕਰ ਦਿੱਤਾ ਹੋਇਆ, ਅਸੀਂ ਦੋ ਦਿਨ ਦਾ ਬਾਈਕਾਟ ਕਰ ਦਿੱਤੀ, ਦੋ ਦਿਨ ਕੋਲ ਵਾਪਸ ਆ ਗਏ ਹੋਏ ਆ। ਅੱਛਾ ਉਹ ਤੋਂ ਪਿੱਛੇ ਅਸੀਂ ਕੀ ਲੈਣ ਆਉਣਾ ਕੋਲ, ਜਦੋਂ ਸਾਡੇ ਕੋਲ ਕੀ ਲੈਣ ਆਉਣਾ, ਵੀ ਸਾਡਾ ਕੋਈ ਮਸਲਾ ਹੀ ਨਹੀਂ ਹੱਲ ਹੁੰਦਾ, ਕੋਈ ਸਾਡੀ ਸੁਣਦਾ ਹੀ ਨਹੀਂ, ਕੋਈ ਸੁਣਾਦਾ ਹੀ ਨਹੀਂ ਸਾਨੂੰ। ਸਰ ਅਸੀਂ ਪਿਛਲੇ 4 ਸਾਲ ਤੋਂ ਮੈਂ ਇਸ਼ਤਿਆਕ ਨੂੰ ਵੋਟ ਦਿੱਤੇ ਨੇ, ਉਸ ਤੋਂ ਬਾਅਦ ਉਹਨੇ ਸਾਨੂੰ ਇਹੋ ਹੀ ਕਿਹਾ ਕਿ ਜੀ ਮੈਂ ਅਪੋਜੀਸ਼ਨ 'ਚ ਆ, ਮੈਨੂੰ ਫੰਡ ਨਹੀਂ ਮਿਲ ਰਿਹਾ, ਯੇ ਹੈ ਵੋ ਹੈ। ਖੈਰ ਉਹ ਗੁਜ਼ਰਿਆ ਵਕਤ, ਹੁਣ ਦੁਬਾਰਾ ਉਹਨੂੰ ਸਿਲੈਕਟ ਕੀਤਾ, ਉਹਦੇ ਬਾਵਜੂਦ ਵੀ ਉਹ ਪਤਾ ਨਹੀਂ ਉਹਨੂੰ ਸਾਡੇ ਨਾਲ ਕਾਹਦੀ ਦੁਸ਼ਮਣੀ ਹੈ। ਹਰ ਵਾਰੀ ਨੂਨ ਲੀਗ ਨੂੰ ਵੋਟ ਪੂਰੀ ਆਬਾਦੀ ਸਾਡੀ ਨੂਨ ਲੀਗ ਦੀ ਸ਼ਦਾਈ ਹੈ, ਲੇਕਿਨ ਇਸ ਵਾਰੀ ਇਹ ਕਹਿ ਰਹੇ ਨੇ ਕਿ ਨੂਨ ਲੀਗ ਦਾ ਨਾਂ ਲੈਣ ਵਾਲਾ ਬੰਦਾ ਜਿਹੜਾ ਨਾ ਉਹ ਨਜ਼ਰ ਆਏਗਾ ਤਾਂ ਅਸੀਂ ਉਹਨੂੰ ਜਾਨ ਤੋਂ ਮਾਰ ਦੇਵਾਂਗੇ। ਇਸ ਵਜ੍ਹਾ ਤੋਂ ਕਿ ਨੂਨ ਲੀਗ ਨੇ ਸਾਡੇ ਵਾਸਤੇ ਕੀ ਸੋਚਿਆ, ਸਾਡੇ ਅਸੀਂ ਸਾਡੇ ਫੰਡ ਨੇ ਨਾਜ਼ਮ ਕੋਲ ਜਾਂਦੇ ਹਾਂ। ਤੁਸੀਂ ਮੈਨੂੰ ਇਹ ਦੱਸੋ, ਮੀਆਂ ਮਰਗੂਬ ਸਾਹਿਬ ਹੋ ਗਏ ਜਾਂ ਮਤਲਬ ਸਾਹਿਬ ਪਤਾ ਨਹੀਂ ਲਾਉਣਾ ਚਾਹੀਦਾ ਕਿ ਨਹੀਂ, ਬਹਰਹਾਲ ਇੱਕ ਅਲੱਗ ਗੱਲ ਹੈ,
मियाँ मरगूब साहब हो गए, मियाँ इश्तियाक साहब हो गए, वो इस इलाके के सरपंच ने एक, ठीक है, तो मियाँ साहबान जड़े ने, मियाँ शहबाज शरीफ साहब, मियाँ नवाज शरीफ साहब, उन्होंने तक ताड़े मसाइले पहुँचते हैं कि नहीं पहुँचते, पहले ये दसो। ये मेरे अंदाजे के मुताबिक मियाँ साहब तक ये साढ़े मुतालबे नहीं पहुँचाते, क्यों कि साढ़े फंड जे उ पास करा लेंगे ने, ये अपने आप खा जाते हैं, ये आप खाई जाते हैं साड़ी इस आबादी के, पहले कोई फंड मंजूर होया साढ़े को, पूरे प्रूफ ने, साढ़े नाजम ने फंड मंजूर किया, मैं इश्तियाक ने बंद करवाता, मैं इश्तियाक नूं असीं कहा, उन्हें कहा जी मैं अपने पैसे जाया नहीं करना चाहता ताड़ी आबादी च लगा के, क्योंकि इतों उन्होंने बचत नहीं है, उन्हें वो उत्थे काम कराते हैं जिथे उन्होंने बचत हो। वाह जी वाह।